কি না হইলো এটা, মেরে না ঘর কেসে কি হয়ে কি এই? এ স্যার মকান হে মেরে কো এক গহনে সি জি এনা টাইম লঙ চুকিয়া সিগা এনা তো হুন পহলা তো পয়সে বনে নি হুন ও মকান দি ডেট নঙ্গে নু ভি 4 মহিনে হো গে উপর হুন এনা নে কেয়া ভি থানু জেড়া মকান খালি করকে দেও এ রাত নু 9:30 বজে ফোন আয়া দুরবিন্দর দা মেরা ফোন কিতে সাইলেন্ট সিগা ম্যা ঘর দে অন্দর হি সিগা তে ই আয়া এদে নাল 15-20 জানে সাথী হোর সি পিকআপ গড্ডি ভর কে আয়ে আ তে ওদে ভিচ ইনা কোলে তেজ হাতিয়ার সি বেসবল হাকিয়া তে ও গুরবিন্দর পহলা অন্দর বড়িয়া ওনে কে গেট খোল দে ম্যা গেট খোল লিয়া অন্দর বড় গে উস তো বাদ ও দুজে বন্দে নাল আ গে ম্যা না হাতো পাই কিতি তে কেন্দে সামান হোনে চাক কে বাহার ছেড় দে ਸਮਾਨ ਉਹਨਾਂ ਨੇ ਖਿਲਾਰਿਆ ਹੈ। ਹਾਂਜੀ ਹਾਂਜੀ ਬਾਹਰ ਸੜਦੇ ਸੀ ਇਹ। ਹਾਂਜੀ ਹਾਂਜੀ ਉਹਨਾਂ ਨੇ ਅੱਛਾ ਤੇ ਆ ਜਿਹੜੀਆਂ ਤੇਰੇ ਸੱਟਾਂ ਲੱਗੀਆਂ ਤੁਹਾਡੇ ਲੱਗੀਆਂ ਇਹ ਕਿਵੇਂ ਲੱਗੀਆਂ ਕਿ ਕਿਹਨੇ ਮਾਰੀਆਂ ਇਹ? ਇਹ ਸਰ ਉਹ ਇਹਨਾਂ ਨੇ ਮਾਰੀਆਂ ਗੁਰਵਿੰਦਰ ਹੈ ਗੁਰਵਿੰਦਰ ਦੇ ਦੋ ਭਰਾ ਸੀਗੇ ਨਾਲ ਤੇ ਦੂਜੇ ਹੋਰ ਉਹਨਾਂ ਦੇ ਨਾਲ ਬੰਦੇ ਸੀ ਜਿਨ੍ਹਾਂ ਨੂੰ ਮੈਂ ਨਹੀਂ ਜਾਣਦਾ। ਮਾਰਿਆ ਕੀ ਹੈ ਇਹ ਕੀ ਚੀਜ਼ਾਂ? ਬੇਸਬਾਲ ਹਾਕੀ ਤੇ ਹੋਰ ਤੇਜ਼ ਹਥਿਆਰ ਬਾਹਾਂ ਤੇ ਆ ਸਟਿਚਿੰਗ ਹੋਈ ਹੈ। ਤੇ ਕੀ ਕੀ ਮੰਗ ਕੀ ਕਰਦੇ ਹੋ ਤੁਸੀਂ ਪੰਜਾਬ ਪੁਲਿਸ ਤੋਂ ਕੀ? ਤੇ ਘਰੋ ਹਾਂ ਘਰੋ ਹੋਰ ਕੀ ਕੁਛ ਗਿਆ ਹੋਇਆ ਸਮਾਨ? ਹਾਂਜੀ ਹਾਂਜੀ ਘਰੇ ਕੈਸ਼ ਪਿਆ ਸੀਗਾ ਤੇ 10 ਕਤੋਲੇ ਦੇ ਕਰੀਬ ਸੋਨਾ ਸੀਗਾ ਉਹ ਪਰਸ ਦੇ ਵਿੱਚ ਨਾਲ ਹੀ ਕੈਸ਼ ਦੇ ਪਿਆ ਸੀਗਾ ਉਹ ਸਾਰਾ ਕੁਛ ਸਮਾਨ ਜਦੋਂ ਚੱਕ ਕੇ ਬਾਹਰ ਸਿੱਟਣ ਲੱਗੇ ਉਹ ਪਰਸ ਡਿੱਗ ਪਿਆ ਇਹਨਾਂ ਨੇ ਚੱਕ ਕੇ ਉਹ ਵੀ ਪਾ ਦਿੱਤੀ। ਅੱਛਾ ਨਹੀਂ ਤੇ ਆ ਤੁਹਾਡੇ ਹੱਥਾਂ ਦੇ ਕੀ ਮਾਰਿਆ ਕੀ ਹੈ? ਤਿੱਖੇ ਤਿੱਖੇ ਕੋਈ ਸਾ ਜਿਵੇਂ ਤੁਸੀਂ ਕਿਹਾ ਸਟਿਚਿੰਗ ਲੱਗੀ ਹੋਈ ਹੈ ਇਹ ਸਰ ਉਹਨਾਂ ਨੇ ਤੇਜ਼ ਹਥਿਆਰ ਸੀਗਾ ਉਹਨਾਂ ਕੋਲ ਤੇ ਉਹਨਾਂ ਨੇ ਮਾਰਿਆ ਅੱਛਾ ਮਤਲਬ ਕਾਪਾ ਤਲਵਾਰ ਵਗੈਰਾ ਤਿੱਖੇ ਹਥਿਆਰ ਸੀਗੇ ਪੂਰੇ। ਅੱਛਾ ਅੱਛਾ ਤੇ ਤੁਸੀਂ ਘਰ ਇਕੱਲੇ ਸੀਗੇ? ਨਹੀਂ ਮੇਰੀ ਮਿਸਿਜ ਸੀਗੀ ਅੱਛਾ ਬੱਚਾ ਸਹਿਮ ਗਿਆ ਸੀਗਾ ਉਹ ਬੱਚੇ ਨੂੰ ਲੈ ਕੇ ਥੋੜ੍ਹਾ ਸਾਈਡ ਤੇ ਕਰਦੇ ਆ ਤੇ ਉਹਨਾਂ ਨੇ ਮੇਰੀ ਮਿਸਿਜ ਨੂੰ ਧੱਕਾ ਮਾਰਿਆ ਧੱਕਾ ਮਾਰ ਕੇ ਤੇ ਮੇਰੇ ਮਿਸਿਜ ਨੇ ਕਿਹਾ ਅੱਗੋਂ ਵੀ ਤੂੰ ਆ ਗਲਤ ਕਰੀਏ ਨਾ ਮੈਨੂੰ ਹੱਥ ਪਾਈ ਜਾਂਦਾ ਚੰਗਾ ਕੰਮ ਨਹੀਂ ਹੈਗਾ ਤੇ ਉਹ ਕਹਿੰਦਾ ਜੇ ਤੂੰ ਸਾਡੇ ਤੇ ਕੋਈ ਕਾਰਵਾਈ ਕਰ ਸਕਦੇ ਆ ਤੇ ਮੈਂ ਤੇਰੇ ਤੇ ਕਰਦਾ। ਉਹਨੇ ਆਪਦੀ ਪੱਗ ਲਾ ਕੇ ਥੱਲੇ ਸਿੱਟੀ ਪੱਗ ਲਾ ਕੇ ਥੱਲੇ ਸਿੱਟ ਕੇ ਕਹਿੰਦਾ ਹੁਣ ਮੈਂ ਕਹੂੰ ਆ ਮੇਰੀ ਦਸਤਾਰ ਨੂੰ ਹੱਥ ਪਾਏ। ਅੱਛਾ ਦੂਸਰੀ ਗੱਲ ਇਹ ਦੱਸੋ ਵੀ ਮਤਲਬ ਤੁਹਾਨੂੰ ਫਿਰ ਬਚਾਇਆ ਕਿਵੇਂ? ਕੌਣ ਆ ਕਿਸੇ ਆਂਢੀ ਗੁਆਂਢੀ ਆਏ ਜਿਨ੍ਹਾਂ ਨੇ? ਆਂਢੀ ਗੁਆਂਢੀ ਵੀ ਇਕੱਠੇ ਹੋ ਗਏ ਉਧਰ ਪੰਜਾਬ ਪੁਲਿਸ ਦੇ ਮੁਲਾਜ਼ਮ ਆਏ। ਅੱਛਾ ਜੀ ਫਿਰ ਉਹਨਾਂ ਨੇ ਉੱਥੋਂ ਉਹਨਾਂ ਨੂੰ ਭਜਾਤਾ ਕਿ ਉਹਨਾਂ ਨੂੰ ਲੈ ਕੇ ਫੜ ਕੇ? ਸਰ ਦੋ ਜਣੇ ਸੀਗੇ ਇੱਥੇ ਜਿਨ੍ਹਾਂ ਨੂੰ ਮੈਂ ਮੌਕੇ 'ਤੇ ਦੱਸਤਾ ਸੀ ਵੀ ਆਹ ਬੰਦੇ ਨੇ ਮੇਰੇ ਸੱਟਾਂ ਮਾਰੀਆਂ ਉਹ ਬੰਦਿਆਂ ਨੂੰ ਸਾਹਿਬ ਨਾਲ ਲੈ ਗਏ। ਠੀਕ ਹੈ।